हेलो गाइस, गुड मॉर्निंग, माय नेम इज सेंसन, वेलकम बैक टू द चैनल, वेलकम बैक टू द न्यू ब्लॉग। मेरे ते हुण टाइम हो चुके 8:40, आप खड़े मेरे कोटकपूरे दे स्टेशन दे उत्ते, साडे नाल आए मेरी वाइफ ते भाभी ते भरा सानू छड्डण आए, ते हुण आपां चलने वीरे जोधपुर। ट्रेन है जिहड़ी उह अद्धा घंटा वीरे लेट हो चुकी है, पर कोई गल नहीं, कर लांगे। जी चंदन भाई भी आ चुके हैं, जिहड़े वॉशरूम है जिहड़े उह लभी जांदे ने। ट्रेन वीरे थोड़ी जी लेट चली जांदी है, 2 घंटा। वैसे ट्रेन दा जिहड़ा टाइम सीगा उह सीगा 8:19 या 20 मिंट कह सकदे, पर हुण जिहड़ा मेरे कोल टाइम होया उह 8:42 हो चुके है, ते बस हले 5 मिंट होर लगणगे ट्रेन नूं साडे तक पहुंचण वास्ते। जिद्दां कि तुसीं देख रहे हैं माहौल कोटकपूरा जिहड़ा हैगा जंक्शन, वैसे यह जंक्शन नहीं हैगा, एक स्टेशन है, बस प्लेटफॉर्म जिहड़े इहदे च दो हैगे आ, मल्टीपल लाइन हैगे, पर है स्टेशन ही, बस इसे पटरी दे उत्ते जिहड़ी ट्रेन ने आउणा है। जी वीरे जिद्दां कि तुसीं देख रहे हो आपां ट्रेन दे विच बैठ चुके हां, जिहड़ा टाइम हैगा हुण होया 2:15। एक्चुअली इही ट्रेन है जिहड़ी उह ट्रेन दे विच आ के सो गए सी, ते बहुत तगड़ी स्टोरी है जिहड़ी, उह तुहानूं होटल रूम दे विच जा के सुणाऊंगा वी इही गलत ट्रेन ते चढ़ गए भरा। अमृतसर नां दा स्टेशन हैगा, ते इह लंबी पई हुई है, वेख लो ते इह ध्यान नाल। जस्ट हुणे लंच जिहड़ा उह कंप्लीट कीता, ताई लंच दे विच इक वेज थाली ऑर्डर कीती सी, ते नाल मंगाई सी आपां ब्रेड। जी वीरे हुण टाइम है मेरे कोले 9:35, ते असीं वीरे जोधपुर ते जंक्शन ते हुण दोनों उतर चुके हैं। ਗੱਡੀ ਜਿਹੜੀ ਉਹ 1.5 ਘੰਟਾ ਲੇਟ ਸੀਗੀ, ਵੈਸੇ ਅਸੀਂ 8 ਵਜੇ ਪਹੁੰਚ ਜਾਣਾ ਚਾਹੀਦਾ ਸੀ, ਪਰ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਇਸ ਜੰਕਸ਼ਨ ਤੋਂ ਬਾਹਰ ਨਿਕਲਦੇ ਹਾਂ, ਫਿਰ ਤੁਹਾਨੂੰ ਹੋਟਲ ਜਾ ਕੇ ਮਿਲਦੇ। ਜੋਧਪੁਰ ਵੀਰੇ ਆਪਾਂ ਪਹੁੰਚ ਚੁੱਕੇ ਹਾਂ, ਬਸ ਹੁਣ ਇੱਥੋਂ ਆਟੋ ਊਟੋ ਕਰਨ ਖੜਨਾ, ਤੇ ਆਪਾਂ ਹੋਟਲ ਪਹੁੰਚ। सो हेलो गाइस, गुड मॉर्निंग, माय नेम इज किरण सनाणा, दिस इज द डे 2 इन द जोधपुर। टेक्निकली वैसे डे 2 ही है, पर अपने वास्ते अज असी घूमन जाना, ठीक है, डे 1 ही है, ठीक है। तो मैं तुहानूं दस दिना कि आ साडा एक छोटा जिहा कोजी रूम हैगा, वैसे रात नूं असी कुछ थोड़े रात नूं सानूं एक छोटा जिहा रूम मिलिया सीगा, आ नहीं सीगा होर कोई सीगा, ठीक है, बट हुण सानूं आ वाला रूम जिहड़ा मिल चुके है, ते हुण बस असीं तैयार जिहड़े हो रहे हैं, शेफी जिहड़ी उह तैयार हो रही है, ते हुण आपां बस थोड़ी देर निकल जाणा नाश्ता, लेकिन आ टाइम देख लो तुसीं 10:44 ए हले तैयार हो ही जांदी है आरामदारी नाल। मित्र हुण आपां घंटा घर जाऊंगे जिहड़ा आ चुके हैं, आ जिहड़ी तुहानूं सामने वाली मार्केट दिख रही है, इहदे पिछे घंटा घर जाऊंगे, ठीक है। हुण आपां जिहड़ा परौंठियां दा जिहड़ा नाश्ता उह करन जा रहे हैं, भुख बहुत ज्यादा लगी है, उदों बाद आपां वेखदे की आ घंटा घर दे जावां। सामने रेहड़ी खड़ी है, जिन्हां ने पंजाबियां वांगू आलू परौंठे दा नाश्ता करना है इसनूं रिकमेंड कर सकदे, ₹40 दे 2 परौंठे आ, नाल बंदा 2 सब्जियां देंदा, चटनी देंदा, वधिया मतलब मस्त सिस्टम है। हुण आपां पीने वीरे चाह, जस्ट इहदे सामने जे तुसीं ध्यान नाल देख रहे हो ਤਾਂ ਉਹ ਇੱਕ ਚਾਹ ਦਾ ਠੇਲਾ ਹੈਗਾ, ਮਤਲਬ ਦੁਕਾਨ ਹੈਗੀ, ਉੱਥੋਂ ਆਪਾਂ ਹੁਣ ਚਾਹ ਪੀਂਦੇ ਹਾਂ, ਫਿਰ ਉਹ ਤੋਂ ਬਾਅਦ ਆਪਾਂ ਅੱਗੇ ਆਪਦੀ ਕਾਰਵਾਈ ਸ਼ੁਰੂ ਕਰਦੇ। ਇਹ ਹੈਗਾ ਘੰਟਾ ਘਰ ਜੋਧਪੁਰ ਮਾਰਕੀਟ ਦਾ, ਠੀਕ ਹੈ ਜੀ। ਇਹਦੇ ਉੱਪਰ ਜਮਾਂ ਜਾਣ ਵਾਸਤੇ ਸਾਨੂੰ ਲੱਗਣਗੇ ₹25 ਪਰ ਪਰਸਨ। ਆਹ ਹੈਗੀ ਹੈ ਇੱਕ ਮਾਰਕੀਟ ਫੁੱਲ ਵੱਡੀ ਸਾਰੀ, ਤੇ ਜੇ ਤੁਹਾਨੂੰ ਦਿਖਦਾ ਪਿਆ ਹੋਵੇ ਮੇਰੇ ਕੋਲੇ ਉਹ ਰਿਹਾ ਇੱਕ ਮਹਿਰਾਨਗੜ ਫੋਰਟ, ਤੇ ਜੇ ਤੁਹਾਨੂੰ ਧਿਆਨ ਨਾਲ ਦਿਖਦਾ ਪਿਆ ਹੋਵੇ ਉਹ ਹੀ ਹੈਗੀ ਹੈ ਬਲੂ ਸਿਟੀ, ਜਿਹਨੂੰ ਕਹਿੰਦੇ ਬਲੂ ਸਿਟੀ ਆਫ ਦਾ ਜੋਧਪੁਰ, ਉਹ ਹੈ ਮਹਿਰਾਨਗੜ ਫੋਰਟ, ਜਿਹਨੂੰ ਪੂਰਾ ਦੇਖਣ ਵਾਸਤੇ ਆਪਾਂ ਨੂੰ ਪੂਰਾ ਦਿਲ ਲੱਗੂਗਾ, ਠੀਕ ਹੈ। ਹੋ ਸਕਦਾ ਅੱਜ ਸ਼ਾਮ ਨੂੰ ਜਾਂ ਫਿਰ ਕੱਲ੍ਹ, ਵੈਸੇ ਮੇਰਾ ਮਨ ਹੈ ਵੀ ਕੱਲ੍ਹ ਜਾਈਏ ਫੁੱਲ ਮਹਿਰਾਨਗੜ ਫੋਰਟ ਨੂੰ ਐਕਸਪਲੋਰ ਕਰਾਂਗੇ। ਸਾਡੇ ਸਾਹਮਣੇ ਕੁਛ ਅੰਗਰੇਜ਼ ਲੋਕ ਵੀ ਆ ਰਹੇ ਨੇ, ਆਪਾਂ ਆਏ ਇੱਕ ਹੋਰ ਮਾਰਕੀਟ ਦੇ ਵਿੱਚ। ਇਹ ਐਕਚੁਅਲ ਦੇ ਵਿੱਚ ਇੱਕ ਅੰਡਰਗਰਾਊਂਡ ਮਾਰਕੀਟ ਹੈਗੀ ਹੈ, 15 ਦੁਕਾਨਾਂ ਵੱਡੀਆਂ ਹਾਰੀਆਂ, ਜਿੱਥੇ ਕੱਪੜੇ ਕੁੱਪੜੇ ਵਾਹ ਵਾਹ ਵੱਡੇ ਵੱਡੇ ਮਿਲਦੇ, ਗਾਂ ਦੁਕਾਨਾਂ ਬਹੁਤ ਜ਼ਿਆਦਾ। ਹਾਂਜੀ ਵੀਰੇ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਆਪਾਂ ਹੁਣ ਐਜ਼ ਏ ਬਲੂ ਸਿਟੀ ਕੇ, ਜਿਹਨੂੰ ਕਹਿੰਦੇ ਜੋਧਪੁਰ ਨੂੰ ਕਿਉਂ ਕਹਿੰਦੇ, ਬਿਕੋਜ਼ ਮੈਕਸੀਮਮ ਵਾਲ ਜਿਹੜੀ ਹੈ ਇੱਥੇ ਬਲੂ ਕਲਰ ਦੀਆਂ, ਤਾਂ ਕਿ ਇੱਕ ਤਾਂ ਗਰਮੀ ਦੇ ਵਿੱਚ ਵੀ ਠੰਡਕ ਰਹੇ, ਦੂਸਰਾ ਇੱਥੇ ਕੀੜੇ ਮਕੌੜੇ ਜਿਹੜੇ ਇਨਸੈਕਟਸ ਵਗੈਰਾ ਨਾ ਆਉਣ, ਠੀਕ ਹੈ। ਆਲਮੋਸਟ ਹਰ ਘਰ ਦੇਖ ਰਹੇ ਹੋ ਤੁਸੀਂ, ਹਰ ਦੀਵਾਰ ਆਲਮੋਸਟ ਬਲੂ ਕਲਰ ਦੀ ਹੈ, ਇੱਧਰ ਦੇਖੋ ਆ ਹੈਗੀ ਆ ਬਲੂ ਕਲਰ ਦੀ, ਜਿੱਥੇ ਗ੍ਰੈਫਿਟੀ ਵੀ ਥੋੜੀ ਬਹੁਤ ਬਣੀ ਹੋਈ ਆ। ਵੀਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਸੀਂ ਮਹਿਰਾਨ ਫੋਰਟ ਵੱਲੇ ਉਹਦਾ ਰੁੱਖ ਕੀਤਾ, ਇਹ ਸਲੈਂਟਿੰਗ ਬਹੁਤ ਜ਼ਿਆਦਾ, ਹੱਲ ਤੂੰ ਚੱਲ ਚੱਲ ਫਿਰ ਕੀ ਹੋ ਗਿਆ। ਦਿਸ ਇਜ਼ ਵੇਅਰ ਵੀ ਆਰ ਹੈਡਿੰਗ ਟੂ ਦੈਟ ਵਿਊ ਪੁਆਇੰਟ, ਓ ਮੈਨ ਦਿਸ ਇਜ਼ ਸੋ ਟਾਈਮ ਮੇਕਿੰਗ ਅਸ ਟਾਇਰਡ। ਆ ਵੀਰੇ ਦੇਖ ਰਹੋ ਜਿੱਥੇ ਤੁਹਾਨੂੰ ਦੇਖ ਰਿਹਾ, ਆ ਬੰਦਾ ਅੰਗਰੇਜ਼ ਫੋਟੋ ਖਿੱਚੀ ਜਾਂਦਾ, ਵਧੀਆ ਯਾਰ। ਅਸੀਂ ਹੌਲੀ ਹੌਲੀ ਤੁਰੇ ਨਾ, ਵੇਲੇ ਦੀ ਹਾਲਤ, ਪਰ ਆਪਾਂ
ਸਾਹ ਲੈ ਕੇ ਚੜੀ ਇੰਨੇ ਹੌਲੀ ਲੈਟਸ ਡੂ ਇਟ ਮੈਨ ਆਜੋ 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 ਮੇਰੇ ਆਪਾਂ ਥੋੜ੍ਹਾ ਜਿਹਾ ਉੱਤੇ ਜਾਣਾ ਪਹੁੰਚ ਜਾਵਾਂਗੇ ਥੋੜ੍ਹੀ ਦੇਰ ਬਸ ਦੋ ਕੁ ਮਿੰਟ ਦੀ ਰੈਸਟ ਲਿੱਤੀ ਹੈ ਕੀ ਗੱਲ ਹੋ ਗਈ ਰੈਸਟ ਲਿੱਤੀ ਫਿਰ ਚੱਲਦੇ ਹਾਂ ਆਪਾਂ ਉੱਪਰ ਜਸਟ ਲੁੱਕ ਐਟ ਦਾ ਵਿਊ ਮੈਨ ਫਰੋਮ ਦਾ ਟੋਪ ਵੀ ਮਿੱਤਰ ਅਸੀਂ ਚੜ੍ਹ ਚੁੜ ਕੇ ਚੜ੍ਹਾਈ ਕਰਨ ਤੋਂ ਬਾਅਦ ਮਹਿਰਾਨਗੜ੍ਹ ਫੋਰਟ ਪਹੁੰਚ ਚੁੱਕੇ ਠੀਕ ਹੈ ਜਿਹੜੀ ਹੁੱਡੀ ਸੀ ਉਹ ਉਤਾਰ ਦਿੱਤੀ ਸਿਰਫ ਟੀ ਸ਼ਰਟ ਹੈਗੀ ਹੈ ਇੱਕ ਅਤੇ ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਮਹਿਰਾਨਗੜ੍ਹ ਫੋਰਟ ਦਾ ਜਿਹੜਾ ਐਂਟਰੀ ਗੇਟ ਹੈਗਾ ਕਿੰਨੀ ਦੇਖ ਲਓ ਮੇਰੇ ਫੁੱਲ ਟੂਰਿਸਟ ਸੀਜ਼ਨ ਹੈ ਅਤੇ ਫੁੱਲ ਇੱਥੇ ਮੈਂ ਕਹਿੰਦਾ ਪੂਰਾ ਰਾਸ਼ ਗਾਸ਼ ਹੋਇਆ ਪਿਆ ਅਤੇ ਆਹ ਮੇਰੇ ਮਹਿਰਾਨਗੜ੍ਹ ਫੋਰਟ ਚਲੋ ਅਤੇ ਇੱਥੇ ਮੇਰੇ ਕੁਛ ਨਹੀਂ ਹੈਗਾ ਇੱਥੇ ਸਿਰਫ ਅਤੇ ਸਿਰਫ ਵਿਊ ਪੁਆਇੰਟ ਹੈਗਾ ਅਸੀਂ ਜਸਟ ਹੁਣੇ ਥੋੜ੍ਹੀ ਦੇਰ ਰੈਸਟ ਕੀਤੀ ਹੈ ਆਹ ਮੇਰਾ ਬੈਗ ਅਤੇ ਆਹ ਮੇਰੀ ਹੁੱਡੀ ਅਤੇ ਆਹ ਮੇਰੀ ਘਰ ਵਾਲੀ ਵਿਊ ਤੁਹਾਨੂੰ ਦਿਖਾਉਂਦਾ ਮੈਂ ਵੀਰੇ ਵਿਊ ਨੂੰ ਤੁਸੀਂ ਇੰਜੋਏ ਕਰੋ ਫੁੱਲ ਸਿਟੀ ਇੱਥੋਂ ਦਿਖਦੀ ਲਓ ਜੀ ਇਹ ਹੈਗਾ ਮਹਿਰਾਨਗੜ੍ਹ ਫੋਰਟ ਅਤੇ ਹੁਣ ਆਪਾਂ ਜਸਟ ਐਂਟਰੀ ਕਰਨ ਜਾ ਰਹੇ ਹਾਂ ਸੋਚ ਰਹੇ ਹਾਂ ਵੀ ਆਪਾਂ ਐਂਟਰੀ ਕਰ ਲਈਏ ਇਹਦੀ ਹਾਲਤ ਹੈ ਵੈਸੇ ਗੱਡੀ ਉਹ ਖਰਾਬ ਹੋਈ ਜਾਂਦੀ ਬਾਕੀ ਚਲੋ ਦੇਖਦੇ ਹਾਂ ਆਈ ਥਿੰਕ ਇੱਥੇ ਐਂਟਰੀ ਫੀਸ ਨਹੀਂ ਹੈਗੀ ਸ਼ਾਇਦ ਬਾਕੀ ਰੱਬ ਰਾਗਾ ਦੇਖਦੇ ਮਿੱਤਰ ਇਹ ਵਾਲਾ ਹੈਗਾ ਮਹਿਰਾਨਗੜ੍ਹ ਦਾ ਜਿਹੜਾ ਐਂਟਰੀ ਫੋਰਟ ਐਂਟਰੀ ਮਤਲਬ ਗੇਟ ਹੈਗਾ ਇਹਦੇ ਵਿੱਚ ਐਨਰਜੀ ਜਮ੍ਹਾਂ ਖਤਮ ਹੋ ਚੁੱਕੀ ਹੈ ਆਲਵੇਜ਼ ਰਸ਼ ਰਸ਼ ਇਜ਼ ਦੇਅਰ ਇੱਥੇ ਕੀ ਹੈ ਮਹਿਰਾਨਗੜ੍ਹ ਪੋਲੋ ਸੀਜ਼ਨ ਓ ਮੈਨ ਆਈ ਥਿੰਕ ਮੈਂ ਵੀ ਕਹਾਂ ਵੀ ਇੱਥੇ ਐਂਟਰੀ ਦਾ ਹੋਊਗਾ ਕੁਛ ਨਾ ਕੁਛ ਸਿਸਟਮ ਹਾਂਜੀ ਵੀਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਅਸੀਂ ਮਹਿਰਾਨਗੜ੍ਹ ਫੋਰਟ ਦੇ ਅੰਦਰ ਆ ਚੁੱਕੇ ਹਾਂ ਅਤੇ ਵੈਸੇ ਇੱਥੇ ਕਹਿੰਦੇ ਆ ਕਿ 200 ਰੁਪਏ ਦੀ ਟਿਕਟ ਐਂਟਰ ਹੋ ਚੁੱਕੇ ਆ ਮਹਿਰਾਨਗੜ੍ਹ ਫੋਰਟ ਦੇ ਅੰਦਰ ਇੱਥੇ ਹੈਗੀ ਹੈ ਲਿਫਟ ਤੇ ਕੈਫੇ ਹੈਗਾ ਮੰਦਿਰ ਹੈਗਾ ਹੁਣ ਆਪਾਂ ਵੇਖਦੇ ਹਾਂ ਸਿਸਟਮ ਲਾ ਗਿਆ ਹੈਗਾ ਪਾਲਕੀ ਸ਼ੋਪ ਐਂਡ ਕੈਫੇ ਮਤਲਬ ਇੱਥੇ ਖਾਣ ਪੀਣ ਨੂੰ ਲੈ ਸਕੀ ਦੂਜੇ ਕੁਛ ਲੈਣਾ ਤਾਂ ਸਮੋਸਾ ਸਮੋਸਾ ਭੁੱਖ ਤਾਂ ਸਾਨੂੰ ਵੇਖੋ ਨਹੀਂ ਲੱਗੀ ਹੋਈ ਅਤੇ ਮੈਂ ਆਪਦੀ ਘਰ ਵਾਲੇ ਨੂੰ ਆਹੀ ਦਰਖਾਸਤ ਕਰੂੰ ਜਦੋਂ ਮੈਂ ਵੀਡੀਓ ਬਣਾਉਂਦਾ ਤਾਂ ਮੇਰੇ ਨਾਲ ਤੁਸੀਂ ਸੱਜੇ ਹੱਥ ਕਿਉਂਕਿ ਇਸ ਹੱਥ ਦੇ ਵਿੱਚ ਮੇਰੇ ਹੁੰਦਾ ਕੈਮਰਾ ਇੱਥੇ ਵੈਸੇ ਠੰਡਕ ਹੈ ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ ਠੀਕ ਹੈ ਕੈਮਰਾ ਓਕੇ ਚਲੋ ਹੁਣ ਹੌਲੀ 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 ਦੇਖਦੇ ਹਾਂ ਇੱਥੇ ਹੈਗੇ ਵੀਰੇ ਮਾਰਕਸ ਆਫ ਦਾ ਕੈਨਨ ਬਿਲਸ ਔਨ ਦਾ ਫੋਰਟ ਵਾਲ ਇਹਨੂੰ ਦੇਖ ਲਓ ਸਕਰੀਨਸ਼ਾਟ ਲੈ ਲਿਓ ਆਪਦੇ ਹਾਂ ਹਾਂਜੀ ਵੀਰੇ ਹੁਣ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਵੀ ਜਿਹੜੀ ਸਲੰਟੀ ਹੈ ਰੋਡ ਹੈ ਉੱਤੇ ਉੱਤੇ ਜਾਂਦੀ ਆ ਲੋਕ ਬਹੁਤ ਸਾਰੇ ਉੱਥੋਂ ਆ ਰਹੇ ਆ ਆਪਾਂ ਜਿਹੜੀ ਉਹ ਚੜ੍ਹਾਈ ਚੜ੍ਹੀ ਜਾਂਦੇ ਹਾਂ ਕਿਲਾ ਹੈਗਾ ਫੁੱਲ ਪੂਰਾ ਵੱਡਾ ਹਾਰਾ ਦੇਖਣ ਦੇ ਹਲੇ ਟਾਈਮ ਲੱਗੂਗਾ ਬਾਈ ਤੁਹਾਨੂੰ ਢੋਲ ਦੀ ਆਵਾਜ਼ ਵੀ ਆ ਰਹੀ ਹੋਊਗੀ ਰਾਵ ਜੋ ਯੋਧਾ ਜੀ ਕਾ ਫਲਸਾ ਓਹੋ ਆਹ ਵੇਖੋ ਵੀਰੇ ਛੱਤ ਦੇ ਉੱਤੇ ਕੀ ਲੱਗਿਆ ਹੋਇਆ ਜੀ ਚਲੋ ਹੁਣ ਮਹਿਰਾਨਗੜ੍ਹ ਦੇ ਅੰਦਰ ਇੱਕ ਮਿਊਜ਼ੀਅਮ ਹੈਗਾ ਠੀਕ ਹੈ ਜੀ ਹੁਣ ਆਪਾਂ ਮਿਊਜ਼ੀਅਮ ਦੇ ਅੰਦਰ ਜਸਟ ਚੱਲੇ ਹਾਂ ਵੇਖਦੇ ਹਾਂ ਕੀ ਹੁੰਦਾ ਆਹ ਹੈਗਾ ਮੇਰੇ ਮਿਊਜ਼ੀਅਮ ਮਤਲਬ ਪੁਰਾਣੇ ਪੁਰਾਣੇ ਜਿਹੜੇ ਰਾਜੇ ਦੇ ਚੀਜ਼ਾਂ ਸੀਗੀਆਂ ਉਹ ਲਾਈਟ ਚਲੀ ਗਈ ਹੈ ਸੋਰੀ ਟੂ ਹੀਅਰ ਅਬਾਊਟ ਦੈਟ ਹੁਣ ਆਪਾਂ ਫਿਰ ਚਾਨਣ ਐਵੇਂ ਕਰ ਲੈਂਦੇ ਹਾਂ ਐਡੀ ਕੀ ਗੱਲ ਆਪਾਂ ਨਹੀਂ ਆਪਣੇ ਤਾਂ ਵੈਸੇ ਰਿਵਾਜ਼ ਆ ਪੁੱਠੇ ਜਾਣ ਗਈਆਂ ਮੇਰੇ ਪਾਲਕੀਆਂ ਇਹ ਘੱਟਾ ਮਿੱਟੀ ਪੂਰਾ ਚੜਿਆ ਹੋਇਆ ਇਹਨਾਂ ਦੇ ਚਲੋ ਠੀਕ ਹੈ ਮੇਰੇ ਮੰਨ ਲੈਂਦੇ ਹਾਂ ਜਿਵੇਂ ਤੁਸੀਂ ਕਹਿੰਦੇ ਵੱਡੀ ਸਾਰੀ ਪਾਲਕੀ ਫਿਰ ਇਹ ਹੈਗਾ ਦਰਬਾਰ ਕੋਟਲੀ ਲਾਈਫ ਇਨ ਮਹਿਵਾਰ ਇੱਥੇ ਕਾਫੀ ਸਾਰੀਆਂ ਚੀਜ਼ਾਂ ਹੈਗੀਆਂ ਪੜ੍ਹਨ ਵਾਸਤੇ ਦੇਖਣ ਵਾਸਤੇ ਪੇਂਟਿੰਗ ਵਗੈਰਾ ਬਣੀਆਂ ਹੋਈਆਂ ਬਾਈ ਆਹ ਵੇਖੋ ਉਹ ਪੱਖੇ ਦੇ ਪਾਰੀ ਦੋ ਆ ਵੀਰੇ ਇਹ ਮੇਰੇ ਪੌੜੀਆਂ ਜਾਂਦੀਆਂ ਜਾਣਾ ਉੱਤੇ ਚਲੋ ਐਗਜ਼ਿਟ ਹੋ ਰਹੀ ਹੈ ਤੇ ਇਸ ਤੋਂ ਬਾਅਦ ਉੱਪਰ ਨੈਕਸਟ ਚੀਜ਼ ਇਹੀ ਹੈ ਜਿੱਥੇ ਬਹੁਤ ਹੀ ਰਸ਼ ਤੇ ਗਾਸ਼ ਤੇ ਗਾਜਿਆਂ ਵਾਜਿਆਂ ਦੇ ਨਾਲ ਇਹ ਵਾਲੇ ਜਿਹੜੇ ਵੈਲ ਜਿਹੜਾ ਵੀ ਹੈਗਾ कृपया बताइए ये क्या है किया? तो फिर मेरा एक क्वेश्चन है कैमरे दे वाला दा मुंह दे लिया कर ਹੈਗਾ ਵੀਰੇ ਕ੍ਰਾਫਟ ਬਾਜ਼ਾਰ ਮਤਲਬ ਇੱਥੇ ਬਹੁਤ ਚੀਜ਼ਾਂ ਮਿਲ ਗਈਆਂ ਰਾਜਸਥਾਨੀ ਜੋ
स्टाइल, चप्पल चुप्पल जुत्ती वगैरह बहुत कुछ भैया जी, बहुत कुछ। हाँ ये मड़ी बह सकता बंदा इतने अंदर ही ना, ये तो बहुत थां पई है, बड़ी बड़ा सिस्टम हैगा ही। लो जी इतने होर दुकान एक लगी हुई है, गुड्डियां पटोले वेक रहे ने, हैंडमेड काम चली जाता है। इतने मेहंदी है जी लगी जाती है। लै मित्र ये वाला जो मैरानगढ़ का मैरान फोर्ड का टॉप व्यू मोस्ट पॉइंट है, जिथे तोपा तूपा है तोपा न लड़े जाता है। हम व्यू देखो मेरा भी आज पई तोप मित्र। इस फोर्ट के सब तो टॉप से जाने तो बाद हम आप चलने मेरे थले नू रुख कर लिया वापसी। फोर्ट का एडा वड्डा गेट है जिदा कि तुहानू थोड़ी थोड़ी आवाज भी आ रही होगी, ठीक है भी इतने दो चार बंदे बैठे ने, दो तीन बंदे बैठे जेडे जी हनुमान जी का मंदिर छोटा जा।